बेंग किरण चढ़ जाए, अंध लख बदरो सुने, जो काल कृपा कराए। श्री नानक पाद पंकज बंदन, पाद पंकज बंदन, सिमरो अंगद दुख निकंदन, अमरदास गुर हृदय ध्यान, गुर हृदय ध्यान, श्री गुर रामदास गुण गाओं, श्री अर्जन विघ्नन के नाशक, विघ्नन के नाशक, हर गोविंद शुभ सुमत प्रकाशक, श्री हर राय नमो कर जोरी, नमो कर जोरी, श्री हर कृष्ण मनाओ बहोरी, तेग बहादुर परम कृपाला जी, परम कृपाला, श्री गुरु गोबिंद सिंह विशाला, तरो तरा पर पुन पुन सीसा जी, पुन पुन सीसा, बंदो बार बार जगदीसा, जिसमें अमृत ज्ञान है, मानक भगत वैराग, श्री गुरु ग्रंथ साहिब उदद, बंदो कर अनुराग, श्री गुर शब्द कमाए जिन, जीते पंच विकार, तिन संतन को वंदना, सिर चरणन पर तार, एक ओंकार सतगुरु तेह प्रसाद सच होए, वाहिगुरु जी की फतेह, बिघ्न विनाशन सोए, वाहिगुरु जी की फतेह, बिघ्न विनाशन सोए, सतनाम श्री वाहिगुरु साहिब जी, दोहरा श्री अजीत सिंह जीतले, घायल सकल संभाल, पित समीप आपद भए, भन्यो जंग अहवाल, श्री अजीत सिंह जीतले, घायल सकल संभाल, वाहिगुरु जी का खालसा, वाहिगुरु जी की फतेह। गरीब नवाज सतगुरों की पावन पवित्र हजूरी अंदर सज बैठी गुरु प्यारी गुरु सवारी खालसा साध संगत जीओ, सतगुरों ने बड़ी अपार कृपा की है, रहमत की है, जो गरीब नवाज सतगुरों ने अपने चरणों में मिल बैठन का सुभागा समा बख्शिया है।
संध्या दे दीवाना की आरंभता हो जा रही है। रोजाना आप संगत पावन श्री गुर इतिहास की लड़ीवार कथा विचार सरवण करते हो। पिछले प्रसंग में संगत ने सरवण किया कि पहाड़ी राजा ने श्री आनंदपुर साहब को घेरा पाया, पर जे कोई अगे वादा तो गुरु के सिख गोलियां के नाल मार देंगे ने तो डरते हुए बाहर मोर्चे बना के बह गए ने। तो उन्होंने खत्म करने के लिए सतगुरां दे सिंघां दे जथे जाते ने, जंग करके वैरियां नूं मुका के किले विच परतांदे ने। इस तरह साहिब बाबा अजीत सिंह जी अपने जथे दे नाल गए ने, जिहदे विच भाई आलम सिंह जी, भाई उदय सिंह जी आदिक जिहड़े अनेक ही गुरमुख प्यारे सिख ने वो भी नाल गए ने। तो बड़ा भयानक जंग किया, अनेक वैरियां नूं पार बुलाया, कुछ गुरु के सिख जख्मी भी होए, कुछ शहादत हुई। इस तरह बाबा अजीत सिंह जी ने महान जंग लड़िया। उस तो अगे की जो कथा विचार है मन चित बिरतियां नूं एकाग्र करके सतगुरां दा चरणां दा ध्यान धार के सरवण करिए जी। सतनाम श्री वाहिगुरु साहिब जी। दोहरा श्री अजीत सिंह जीत ले घायल सकल संभाल। धन बाबा अजीत सिंह जी जिन्हों का नाम ही अजीत भाव ना जितया जाने वाला। गुरु के लाल ने वैरियां के उत्ते फतेह प्राप्त करके जेड़े जख्मी हुए सिख ने उन्हां दी संभाल कीती है, उन्हां नूं नाल लिया है। पेत समीप आवत भए भन्यो जंग अहवाल। ते सारे सिंघां नूं नाल लैके साहिब बाबा अजीत सिंह जी पिता सतगुरु कलगीधर पातशाह महाराज दे कोल आए ने, आ के सारा जंग दा हाल दस्या है। चौपाई उदय सिंह आलम सिंह दो। ते बाबा उदय सिंह जी बाबा आलम सिंह जी दोवें सिख जेड़े नाल हन। कुछक काए खै के तन सौ। ते कुछ कु ओ सिंह नाल ने जिन्हां दे अंगां नूं कोई शस्त्र लग चुका है, जिन्हां दे अंग जख्मी हो गए ने वो भी सिख नाल हन। अपर सिंह खेत मर गए। और कुछ कु सिंह वो ने जेडे जंग दे मैदान विच शहीदियां प्राप्त कर गए हन। सुर पर बसे भोग सुख लए। उन्होंने सचखंड दे विच वासा कर लिया, शहीदां दा वासा सचखंड दे विच है, उत्थे जाके उन्होंने सुखां दी प्राप्ति कीती है। पहुंचे गुर सुत संग हजूर। ते गुरु महाराज दे साहिबजादे बाबा अजीत सिंह जी अपने सूरमियां दे नाल पिता सतगुरां दे कोल पहुंचे हन। श्रोणत लिपत भए पट सूर। सूरमियां दे जिहड़े बस्तर ने उह लहू दे नाल भिज्जे होए ने, ਉਹ ਸਾਰੇ ਲਹੂ ਲੁਹਾਣ ਹੋ ਚੁੱਕੇ ਬਸਤਰ ਸੂਰਮਿਆਂ ਦੇ। ਆਲਮ ਸਿੰਘ ਭਨਿਓ ਅਹਿਵਾਲਾ। ਬਾਬਾ ਆਲਮ ਸਿੰਘ ਜੀ ਨੇ ਸਤਿਗੁਰਾਂ ਨੂੰ ਸਾਰਾ ਜੰਗ ਦਾ ਹਾਲ ਦੱਸਿਆ ਆ ਕੇ। ਪ੍ਰਭ ਜੀ ਸੰਗਰ ਭਇਓ ਵਿਸਾਲਾ। ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਤਾਂ ਬਹੁਤ ਜ਼ਿਆਦਾ ਭਾਰੀ ਜੰਗ ਹੋਇਆ ਹੈ। ਸ਼੍ਰੀ ਅਜੀਤ ਸਿੰਘ ਕਰਿਓ ਘਮੰਡ। ਤਾਂ ਇੱਥੇ ਘਮੰਡ ਦਾ ਭਾਵ ਹੁੰਦਾ ਹੈ ਬੜੇ ਬਲ ਦੇ ਨਾਲ, ਜਿਹੜਾ ਜੰਗ ਦਾ ਘਮੰਡ ਹੁੰਦਾ ਹੋਰ ਹੁੰਦਾ, ਜਿਹੜਾ ਸਾਡੇ ਵਾਲਾ ਘਮੰਡ ਹੰਕਾਰ ਹੈ ਇਹ ਹੋਰ ਹੈ। ਤਾਂ ਬਾਬਾ ਅਜੀਤ ਸਿੰਘ ਜੀ ਨੇ ਬੜੇ ਬਲ ਦੇ ਨਾਲ ਅੱਜ ਯੁੱਧ ਕੀਤਾ ਹੈ। ਬਾਣ ਪ੍ਰਚੰਡ ਸੋ ਤੂਰ ਨਿਸ਼ੰਡ। ਤਾਂ ਬੜੇ ਇਹਨਾਂ ਨੇ ਫੁਰਤੀ ਦੇ ਨਾਲ ਬੜੀ ਜਲਦੀ ਦੇ ਨਾਲ ਅਨੇਕਾਂ ਬਾਣ ਚਲਾਏ। ਵਿਚਰਤ ਛਤਰਨ ਮਹਿ ਧਰ ਧੀਰਜ। ਬੜੇ ਹੌਸਲੇ ਦੇ ਨਾਲ ਬੜੀ ਦਲੇਰੀ ਦੇ ਨਾਲ ਵੈਰੀਆਂ ਦੇ ਵਿੱਚ ਜਾ ਕੇ ਵੜ ਪਏ, ਉਹਨਾਂ ਦੇ ਨਾਲ ਜੰਗ ਕੀਤਾ ਆਮੋ ਸਾਹਮਣਾ। ਅਤੇ ਬਹੁਤ ਕਰ ਨੇ ਵੀਰਜ। ਤਾਂ ਆਪਣੇ ਬਲ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਦੁਸ਼ਮਣਾਂ ਨੂੰ ਮਾਰਿਆ, ਉਹਨਾਂ ਨੂੰ ਬਾਹਰ ਬੁਲਾ ਦਿੱਤਾ। ਲੱਗੀ ਤੁਫੰਗ ਤੁਰੰਗਮ ਗਿਰਿਓ। ਪਰ ਇਹਨੇ ਨੂੰ ਬਾਬਾ ਅਜੀਤ ਸਿੰਘ ਦੇ ਘੋੜੇ ਨੂੰ ਆ ਕੇ ਗੋਲੀ ਲੱਗ ਗਈ।
ਵੈਰੀ ਨੇ ਗੋਲੀ ਮਾਰ ਦਿੱਤੀ ਘੋੜੇ ਨੂੰ ਤੇ ਘੋੜਾ ਡਿੱਗ ਪਿਆ ਧਰਤੀ ਤੇ। ਉਤਰਿਓ ਹੋਏ ਸੁਚੇਤ ਤਰ ਖਰਿਓ। ਤਾਂ ਬਾਬਾ ਅਜੀਤ ਸਿੰਘ ਜੀ ਘੋੜੇ ਤੋਂ ਉਤਰ ਕੇ ਬੜੇ ਸਾਵਧਾਨ ਹੋ ਕੇ ਖਲੋ ਗਏ ਹਨ। ਪਹੁੰਚ ਦਾਸ ਨੇ ਦੂਸਰ ਦੀਨ। ਤਾਂ ਇੱਕ ਸੇਵਾਦਾਰ ਨੇ, ਇੱਕ ਸਿੱਖ ਨੇ ਆ ਕੇ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਦੂਸਰਾ ਘੋੜਾ ਦੇ ਦਿੱਤਾ। ਭਏ ਅਰੋਹਨ ਜੁੱਧ ਪ੍ਰਵੀਨ। ਤਾਂ ਉਹਦੇ ਤੇ ਸਵਾਰ ਹੋ ਕੇ ਫਿਰ ਬੜਾ ਕੁਸ਼ਲਤਾ ਦੇ ਨਾਲ ਬੜੀ ਨੀਤੀ ਦੇ ਨਾਲ ਜੰਗ ਕੀਤਾ ਹੈ। ਤੁਮ ਪ੍ਰਤਾਪ ਬਲ ਤੇ ਬਹੁ ਸਿੰਘ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਬਲ ਦੇ ਪ੍ਰਤਾਪ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਸਿੰਘ ਜਿਹੜੇ ਨੇ ਬਹੁਤ ਜ਼ਿਆਦਾ ਘਨੇ ਮਾਰ ਮ੍ਰਿਗ ਰਿਬ ਬਨ ਸਿੰਘ। ਸਿੰਘਾਂ ਨੇ ਬਹੁਤ ਜ਼ਿਆਦਾ ਵੈਰੀ ਮਾਰੇ ਤੁਹਾਡੀ ਕਿਰਪਾ ਨਾਲ, ਤੁਹਾਡੀ ਬਖਸ਼ੀ ਤਾਕਤ ਦੇ ਨਾਲ। ਇਸ ਤਰ੍ਹਾਂ ਵੈਰੀਆਂ ਨੂੰ ਮਾਰਿਆ ਜਿਵੇਂ ਜੰਗਲ ਦੇ ਵਿੱਚ ਸ਼ੇਰ ਹਿਰਨਾਂ ਨੂੰ ਮਾਰਦਾ ਹੈ। ਘਾਇਲ ਆਜ ਭਏ ਬਹੁ ਤੇਰੇ। ਤਾਂ ਅੱਜ ਜਿਹੜੇ ਨੇ ਨਾ ਸਿੰਘ ਉਹ ਘਾਇਲ ਵੀ ਹੋਏ ਨੇ, ਪਰ ਜਿਹੜੇ ਦੁਸ਼ਮਣ ਨੇ ਉਹ ਬਹੁ ਗਿਣਤੀ ਜ਼ਖਮੀ ਹੋ ਗਏ ਹਨ। ਖੜਗ ਪ੍ਰਹਾਰ ਪ੍ਰਹਾਰ ਘਨੇਰੇ। ਤਾਂ ਬਹੁਤਿਆਂ ਦੇ ਵਾਰ ਕਰ ਕਰਕੇ ਤਲਵਾਰਾਂ ਦੇ, ਆਪਣੀਆਂ ਸ਼੍ਰੀ ਸਾਹਿਬਾਂ ਦੇ ਵਾਰਾਂ ਦੇ ਨਾਲ ਬਹੁਤਿਆਂ ਨੂੰ ਮਾਰ ਮੁਕਾਇਆ ਹੈ। ਐਸੀ ਕਟਾ ਭਈ ਅੱਜ ਹੇਰਤ। ਅੱਜ ਮਹਾਰਾਜ ਜੀ ਇਹੋ ਜਿਹੀ ਕੱਟ ਵੱਟ ਹੋਈ ਮੈਂ ਅੱਖੀ ਵੇਖੀ ਹੈ। ਜਿੱਤ ਖਾਤੀ ਵੱਡ ਬਨ ਕੋ ਹੇ ਗੇਰਤ। ਇਸ ਤਰ੍ਹਾਂ ਵੈਰੀ ਜੰਗ ਦੇ ਮੈਦਾਨ ਵਿੱਚ ਡਿੱਗਦੇ ਸੀ ਵੱਡ ਵੱਡ ਕੇ। ਇਸ ਤਰ੍ਹਾਂ ਤੁਹਾਡੇ ਲਾਲਾ ਨੇ ਦੁਸ਼ਮਣਾਂ ਨੂੰ ਜੰਗ ਵਿੱਚ ਵੱਢ ਕੇ ਸੁੱਟਿਆ, ਜਿਵੇਂ ਕੋਈ ਤਰਖਾਣ ਵੱਡੇ ਰੁੱਖ ਨੂੰ ਵੱਢ ਕੇ ਸੁੱਟ ਦਿੰਦਾ ਹੈ। ਸ਼ਰਮਤ ਸਿੰਘ ਘਾਇਲ ਗਨ ਲਖੀਐ ਹੈ। ਇਸ ਕਰਕੇ ਸਿੰਘ ਜਿਹੜੇ ਨੇ ਬਹੁਤ ਜ਼ਿਆਦਾ ਥੱਕ ਗਏ ਨੇ, ਬਹੁਤੇ ਸਾਰੇ ਸਿੰਘ ਜਿਹੜੇ ਨੇ ਉਹਨਾਂ ਨੂੰ ਜ਼ਖਮੀ ਜਾਨਣਾ ਕਰੋ। ਕਿਰਪਾ ਦ੍ਰਿਸ਼ਟ ਇਨ ਕੀ ਦਿਸ਼ ਪਖੀਐ ਹੈ। ਕਿਰਪਾ ਦੀ ਦ੍ਰਿਸ਼ਟੀ ਦੇ ਨਾਲ, ਮਿਹਰ ਭਰੀਆਂ ਨਜ਼ਰਾਂ ਦੇ ਨਾਲ ਸਤਿਗੁਰੂ ਜੀ ਇਹਨਾਂ ਦੇ ਵੱਲ ਤੱਕਣਾ ਕਰੋ। ਸਾਲ ਪੱਤਰ ਸਭ ਕੋ ਬਖਸ਼ੀਜੈ। ਸਾਰਿਆਂ ਨੂੰ ਸਾਲ ਪੱਤਰ ਇੱਕ ਬੂਟੀ ਦਾ ਨਾਂ ਹੈ, ਇੱਕ ਪੱਤੇ ਦਾ ਨਾਂ ਹੈ। ਜਦੋਂ ਜ਼ਖਮ 'ਤੇ ਲਾਉਂਦੇ ਹਾਂ ਜ਼ਖਮ ਛੇਤੀ ਭਰ ਜਾਂਦਾ। ਤਾਂ ਉਹ ਬੇਨਤੀ ਕੀਤੀ ਵੀ ਮਹਾਰਾਜ ਸਾਰਿਆਂ ਨੂੰ ਦਵਾਈ ਬੂਟੀ ਜਲਦੀ ਬਖਸ਼ਿਸ਼ ਕਰੋ। ਪੀਰ ਸਰੀਰ ਦੂਰ ਕਰ ਦੀਜੈ। ਇਹਨਾਂ ਦੇ ਸਰੀਰ ਦੀ ਜਿਹੜੀ ਪੀੜ ਹੈ, ਜਿਹੜੇ ਫੱਟ ਲੱਗੇ ਨੇ ਉਹਨਾਂ ਦਾ ਦਰਦ ਦੂਰ ਕਰ ਦਿਓ। ਹੋਤ ਪਰਾਤ ਲਗ ਮੇਲੋ ਘਾਓ। ਤਾਂ ਜਿਹਦੇ ਨਾਲ ਸਵੇਰ ਹੋਣ ਤੱਕ ਇਹਨਾਂ ਦੇ ਜਿਹੜੇ ਜ਼ਖਮ ਨੇ ਉਹ ਮਿਲ ਜਾਣ ਇੱਕ ਦੂਜੇ ਦੇ ਨਾਲ, ਉਹਨਾਂ ਦੇ ਵਿੱਚੋਂ ਖੂਨ ਰੁਕ ਜਾਵੇ, ਤਾਂ ਇਸ ਤਰ੍ਹਾਂ ਜ਼ਖਮ ਜਿਹੜੇ ਨੇ ਉਹਨਾਂ ਨੂੰ ਕੁਝ ਆਰਾਮ ਮਿਲੇ। ਉੱਠ ਹੈ ਲਰਹੇ ਘਰ ਘਰ ਜਿੱਤ ਚਾਓ। ਇਹਨਾਂ ਦੇ ਜ਼ਖਮ ਰਾਜੀ ਹੋ ਜਾਣ ਜਦੋਂ ਸਵੇਰੇ ਉੱਠਣ, ਫਿਰ ਚਾਹ ਦੇ ਨਾਲ ਬੜੀ ਰੀਝ ਦੇ ਨਾਲ ਜਾ ਕੇ ਦੁਸ਼ਮਣਾਂ ਦੇ ਨਾਲ ਜੰਗ ਕਰਨ। ਰਾਵਰ ਬਲ ਅਲੰਬ ਕੋ ਪਾਈ। ਤੁਹਾਡੀ ਕਿਰਪਾ ਰੂਪੀ ਆਸਰੇ ਨੂੰ ਪਾ ਕੇ, ਤੁਹਾਡੇ ਬਲ ਰੂਪੀ ਆਸਰੇ ਨੂੰ ਪ੍ਰਾਪਤ ਕਰਕੇ। ਗਿਰ ਨਰ ਦਿਨ ਪ੍ਰਤ ਦੇਹ ਖਪਾਈ। ਇਹ ਤੁਹਾਡੇ ਸਿੰਘ ਤੁਹਾਡੀ ਕਿਰਪਾ ਨਾਲ, ਤੁਹਾਡੇ ਬਖਸ਼ੇ ਬਲ ਨਾਲ ਜਿਹੜੇ ਪਹਾੜੀ ਰਾਜੇ ਚੜ੍ਹ ਕੇ ਆਏ ਨੇ ਇਹਨਾਂ ਨੂੰ ਦਿਨਾਂ ਦੇ ਵਿੱਚ ਖਪਾ ਦੇਣਗੇ। ਸੁਣ ਸਤਿਗੁਰ ਸਭ ਦੇਖਣ ਕਰੇ। ਤਾਂ ਜਦੋਂ ਸਤਿਗੁਰਾਂ ਨੇ ਭਾਈ ਆਲਮ ਸਿੰਘ ਦੇ ਬਚਨ ਸੁਣੇ ਨੇ ਤੇ ਸਾਰੇ ਸਿੰਘਾਂ ਵੱਲ ਵੇਖਿਆ ਮਹਾਰਾਜ ਨੇ। ਉਦੇ ਸਿੰਘ ਦਿਸ਼ ਸਨਮੁਖ ਖਰੇ। ਮਹਾਰਾਜ ਦੇ ਸਾਹਮਣੇ ਆ ਕੇ ਖਲੋਤੇ ਨੇ ਭਾਈ ਉਦੇ ਸਿੰਘ ਜੀ। ਸਾਲ ਪੱਤਰ ਲੈ ਸਭ ਤਨ ਲਾਇਬ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਉਹ ਜਿਹੜੀ ਬੂਟੀ ਹੈ ਜ਼ਖਮਾਂ 'ਤੇ ਲਾਉਣ ਵਾਲੀ ਦਵਾ ਜਿਹਦੀ ਮਲਮ ਬਣਦੀ ਹੈ, ਉਹ ਮਹਾਰਾਜ ਨੇ ਲੈ ਕੇ ਸਾਰੇ ਸਿੰਘਾਂ ਦੇ ਜ਼ਖਮਾਂ 'ਤੇ ਲਾਈ ਹੈ। ਕਾਇਨ ਤੇ ਗੁਲਕਾਨਕ ਸਾਹਿਬ। ਉਸ ਵੇਲੇ ਸਤਿਗੁਰਾਂ ਨੇ ਕਹਿ ਕੇ ਜਿਹੜੇ ਸਰੀਰਾਂ 'ਤੇ ਜ਼ਖਮ ਲੱਗੇ ਨੇ ਗੋਲੀਆਂ ਵੱਜੀਆਂ ਨੇ, ਸਤਿਗੁਰਾਂ ਨੇ ਹੁਕਮ ਕਰਕੇ ਉਹਨਾਂ ਦੇ ਸਰੀਰਾਂ ਦੇ ਵਿੱਚੋਂ ਗੋਲੀਆਂ ਕਢਵਾਈਆਂ ਹਨ। ਕਿਰਪਾ ਦ੍ਰਿਸ਼ਟ ਤੇ ਪੀਰ ਨਾ ਹੋਈ। ਮਹਾਰਾਜ ਦੀ ਦ੍ਰਿਸ਼ਟੀ ਐਸੀ ਹੈ, ਐਸਾ ਆਨੰਦ ਹੈ ਜਦੋਂ ਕਿਸੇ ਵੱਲ ਤੱਕਦੇ ਨੇ ਉਹਨੂੰ ਦੁਨੀਆਂ ਦੇ ਸਾਰੇ ਦੁੱਖ ਭੁੱਲ ਜਾਂਦੇ ਨੇ। ਇਸ ਕਰਕੇ ਜਦੋਂ ਸਤਿਗੁਰਾਂ ਨੇ ਨਜ਼ਰ ਪਾਈ ਕਿਸੇ ਵੀ ਸਿੰਘ ਨੂੰ ਕੋਈ ਦਰਦ ਨਾ ਹੋਇਆ। ਮਲੇ ਘਾਵ ਸੁਖ ਲਹਿ ਸਭ ਕੋਈ। ਤਾਂ ਆਪਣੇ ਜ਼ਖਮਾਂ ਦੇ ਉੱਤੇ ਮਲਮ ਬਣ ਲਈ,
इस तरह सारे आने दर्दां तो राहत सुख प्राप्त कीता है। बरती देग तिहावल कनो का बहुत ज्यादा उस वेले कड़ा प्रसादी देग वरताई गई है। खाए असन बहु स्वादन सनो बड़े रस दे नाल बड़े स्वाद दे नाल सारिया सिंघा ने वो देख सकी है। ले गुर खुशी सकल पर सोए ता सारे जेडे सिंह ने जेडे थके हुए ने जंग दे जिन्हां नूं जख्म लगे हुए ने जिन्हां दे शरीर ते अनेक फट ने वो गुरु महाराज की खुशी प्राप्त करके आराम कर लग पे हैं। जितक मोर्चे मह थिर होए ता जेडे मोर्चे दे विच टिके हुए हैं सिंह सावधान हवै जागत रहे वो बड़े सावधान त्यार पर त्यार ने बड़ी चौकसी दे नाल पहरा दे रहे ने इस तरह जागते रहे हन। छुटत तुफंग दोहन दिश लह दोवां दिशावां तो पता लगता है भी एक दूजे वल गोलियां चलदियां ही रहिंदियां ने ना दिने रुकदियां गोलियां चलनियां ना रात दे समय इस तरह दिन रात दोवें पासे गोली चलदी है। होत परात पुन वजे नगारी जदों दिन का चढ़ाव होया दिन के चढ़ाव के नाल नगारे ते चोटा वजियां हन। ढोलन पर डंके कन मारी बहुत ज़्यादा गिनती दे विच ढोल वज रहे ढोरां दे उत्ते डंके मारे जा रहे हन। नौबत बाजत आनंदपुर भावत शहनाइयां वजदियां आनंदपुर साहब की धरती ते बड़ियां मन मोहनियां बड़िया सुंदर लगदिया हन। सूरन कै उत्साह बधावत मन ये शहनाइया ये ढोल नगारे सुरमिया का उत्साह बधा रहे होन नगारिया का ढोलों का जिन्हें भी मारू साज बजते ने जंग के मैदान उन्हों का भाव यही हों भी सुरमिया के मन में चा पैदा हो गई इस तरह ये साध जिहड़े ने सुरमिया के मन में चा पैदा कर रहे हैं। भर भर फूकन संख बजाए गुरु के प्यारे फूका भर भर के संख बजा रहे हैं। दोहां दिश आपन विखै सुनाए दोवां दिशावां तो एक दूजे वल उची उची शोर करके उची उची नगारियां ते चोटां ला के संख बजा के ਦੋਵੇਂ ਦਲ ਇੱਕ ਦੂਜੇ ਨੂੰ ਸੁਣਾ ਰਹੇ ਹਨ। ਡਬ ਸ਼ਹਿਨਾਏ ਵਜੈ ਕਰਨਾਈ ਇਸ ਤਰ੍ਹਾਂ ਸ਼ਹਿਨਾਈਆਂ ਵੱਜਦੀਆਂ ਡਬਲੀਆਂ ਵੱਜਦੀਆਂ ਹਨ ਅਨੇਕਾਂ ਤਰ੍ਹਾਂ ਦੀਆਂ ਦੂਦੀਆਂ ਵੱਜ ਰਹੀਆਂ ਉੱਥੇ। ਡੰਕ ਘਰਾਵਲ ਪਰ ਠਣਕਾਈ ਤਾਂ ਇਸੇ ਤਰ੍ਹਾਂ ਘੜਿਆਲ ਵੱਜਦੇ ਨੇ ਉਹਨਾਂ ਦੀ ਆਵਾਜ਼ ਆ ਰਹੀ ਹੈ। ਆਸਾ ਵਾਰ ਰਬਾਬੀ ਗਾਵੈ ਉੱਧਰ ਜਿਹੜਾ ਗੁਰੂ ਘਰ ਦਾ ਨੇਮ ਹੈ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਨ ਦਾ ਕੀਰਤਨ ਦਾ ਉਹ ਵੀ ਨਿਰੰਤਰ ਚੱਲਦਾ ਹੈ। ਗੁਰੂ ਘਰ ਦੇ ਜਿਹੜੇ ਕੀਰਤਨੀਏ ਨੇ ਉਹ ਸ਼੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਹਨ। ਰਾਗ ਰਾਗਨੀ ਤਾਨ ਬਸਾਵੈ ਇਸ ਤਰ੍ਹਾਂ ਰਾਗਾਂ ਦੇ ਵਿੱਚ ਰਾਗਣੀਆਂ ਦੇ ਵਿੱਚ ਗੁਰਬਾਣੀ ਦਾ ਕੀਰਤਨ ਕਰਦੇ ਹਨ। ਹਿੰਦ ਧਰਮ ਕੋ ਗੁਰੂ ਅਲੰਬ ਗੁਰੂ ਮਹਾਰਾਜ ਜੀ ਉਸ ਸਮੇਂ ਇਕੱਲੇ ਹਿੰਦੂ ਧਰਮ ਦੇ ਆਸਰੇ ਨੇ। ਇੱਥੇ ਹਿੰਦੂ ਧਰਮ ਦੇ ਆਸਰੇ ਕਿਉਂ ਕਿਹਾ? ਹੁਣ ਜਿਹੜੇ ਚੜ੍ਹਾਈ ਕਰਕੇ ਆਏ ਹੈ ਤਾਂ ਉਹ ਵੀ ਹਿੰਦੂ ਧਰਮ ਦੇ, ਪਰ ਸਾਧ ਸੰਗਤ ਜੀ ਉਹਨਾਂ ਦਾ ਧਰਮ ਦੇ ਨਾਲ ਕੋਈ ਵਾਸਤਾ ਨਹੀਂ। ਉਹਨਾਂ ਨੇ ਮੁਗਲਾਂ ਦੀ ਗੁਲਾਮੀ ਪ੍ਰਵਾਨ ਕਰ ਲਈ ਹੈ, ਆਪਣਾ ਧਰਮ ਵੇਚ ਦਿੱਤਾ ਹੈ ਰਾਜ ਭਾਗ ਦੇ ਬਦਲੇ, ਇਸ ਕਰਕੇ ਉਹ ਅਧਰਮੀ ਲੋਕ ਨੇ। ਤਾਂ ਉਸ ਵੇਲੇ ਮਜ਼ਲੂਮ ਜਿਹੜਾ ਸੀ ਹਿੰਦੂ ਧਰਮ ਸੀ, ਤਾਂ ਜਿਹੜਾ ਮਜ਼ਲੂਮ ਹੋਏਗਾ ਗੁਰੂ ਉਹਦਾ ਆਸਰਾ ਹੈ। ਤਾਂ ਸਤਿਗੁਰੂ ਜੀ ਇਹ ਦੱਬੇ ਕੁਚਲੇ ਹੋਏ ਲੋਕਾਂ ਦੇ ਆਸਰੇ ਨੇ, ਕਿਉਂਕਿ ਇਹਨਾਂ ਦੇ ਆਪਣੇ ਰਾਜਿਆਂ ਨੇ ਆਪਣੇ ਰਾਜ ਭਾਗ ਦੀ ਖਾਤਰ ਧਰਮ ਦਾ ਸੌਦਾ ਕਰ ਲਿਆ ਹੈ। ਦੁਆਰੇ ਮੰਗਲ ਹੋਤ ਕਤੰਬ ਇਸ ਤਰ੍ਹਾਂ ਸਤਿਗੁਰਾਂ ਦੇ ਦਰਵਾਜ਼ੇ ਦੇ ਉੱਤੇ ਮੰਗਲ ਹੁੰਦੇ ਨੇ, ਪ੍ਰਭ ਦੀ ਉਸਤਤੀ ਹੁੰਦੀ ਹੈ, ਪਰਮਾਤਮਾ ਦੇ ਗੁਣ ਗਾਏ ਜਾਂਦੇ ਹਨ। ਪਰੇ ਭੋਗ ਗੁਰ ਫਤਿਹ ਬੁਲਾਵੈ ਤਾਂ ਜਦੋਂ ਭੋਗ ਪੈਂਦਾ ਹੈ ਉਦੋਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਜੋ ਫਤਿਹ ਹੈ ਉਹ ਸਿੰਘ ਬੁਲਾਉਂਦੇ ਹਨ। ਸੋਚ ਸ਼ਨਾਨਹੇ ਧਿਆਨ ਲਗਾਵੈ ਸਾਰੇ ਸਿੰਘ ਅੰਮ੍ਰਿਤ ਵੇਲੇ ਦੇ ਸਮੇਂ ਇਸ਼ਨਾਨ ਕਰਕੇ ਸਰੀਰ ਦੀ ਪਵਿੱਤਰਤਾ ਕਰਕੇ ਸਾਰੇ ਗੁਰਬਾਣੀ ਪੜ੍ਹਦੇ ਨੇ, ਪਰਮਾਤਮਾ ਵਿੱਚ ਲਿਵ ਲਾਉਂਦੇ ਹਨ। ਸਤਨਾਮ ਕੋ ਸਿਮਰਨ ਕਰੈ ਪਰਮਾਤਮਾ ਦੇ ਨਾਮ ਦਾ ਜੋ ਸਦਾ ਸਤ ਹੈ ਉਸ ਸੱਚੇ ਨਾਮ ਦਾ ਸਿਮਰਨ ਕਰਦੇ ਹਨ। ਬ੍ਰਿੰਦ ਖਾਲਸਾ ਗੁਰਮਤਿ ਧਰੈ ਜਿਹੜਾ ਖਾਲਸਾ ਹੈ ਨਾ
ਉਹ ਗੁਰੂ ਦੀ ਮਤ ਧਾਰਦਾ, ਜਿਹੜਾ ਹੋਰ ਮਤਾਂ ਧਾਰਦਾ ਉਹ ਖਾਲਸਾ ਨਹੀਂ। ਜਿਹੜਾ ਗੁਰੂ ਦੀ ਮਤ ਧਾਰਦਾ ਉਹੀ ਖਾਲਸਾ ਹੈ। ਆਦਿ ਸੁਖਮਨੀ ਪਾਠ ਪਾਠ ਬਾਣੀ, ਸੁਖਮਨੀ ਸਾਹਿਬ ਆਦਿਕ ਅਨੇਕਾਂ ਬਾਣੀਆਂ ਦਾ ਪਾਠ ਕਰਦੇ ਗੁਰੂ ਕੇ ਪਿਆਰੇ। ਧੁਨ ਉੱਚੀ ਤੇ ਕਰਹਿ ਬਖਾਨੀ, ਬੜੀ ਉੱਚੀ ਆਵਾਜ਼ ਦੇ ਵਿੱਚ ਕਈ ਗੁਰਮੁਖ ਪਿਆਰੇ ਬਾਣੀ ਦਾ ਜਾਪ ਕਰਦੇ ਹਨ। ਕਰ ਕੰਘਾ ਕਹਿ ਕੇਸ ਸਵਾਰੈ, ਹੱਥ ਦੇ ਵਿੱਚ ਕੰਘਾ ਫੜ ਕੇ ਆਪਣੇ ਕੇਸਾਂ ਨੂੰ ਸਵਾਰਦੇ ਹਨ ਉਹਦੇ ਨਾਲ। ਚੁਣ ਚੁਣ ਪਾਗ ਸੀਸ ਪਰ ਧਾਰੈ, ਤੇ ਚੁਣ ਚੁਣ ਕੇ ਦਸਤਾਰਾਂ ਆਪਣੇ ਸੀਸ ਤੇ ਸਜਾਉਂਦੇ ਹਨ। ਸੂਦੀ ਸ਼ਮਸ ਕਰਤ ਮੁਸ਼ ਬੰਕੀਰ, ਤਾਂ ਆਪਣੀਆਂ ਦਾੜੇ ਨੂੰ ਸਿੱਧਾ ਕਰਦੇ ਨੇ, ਇਸ ਤਰ੍ਹਾਂ ਆਪਣੇ ਮਸ਼ਹਿਰਿਆਂ ਨੂੰ ਮਰੋੜਦੇ ਹਨ। ਰਹਿਤ ਸਹਿਤ ਹਵੈ ਮਹਿਤ ਨਸ਼ੀਕ, ਤਾਂ ਰਹਿਤ ਵਾਲੇ ਨੇ, ਨਿਸ਼ੰਕ ਨੇ, ਕਿਸੇ ਤਰ੍ਹਾਂ ਦੀ ਉਹਨਾਂ ਦੇ ਮਨ ਦੇ ਵਿੱਚ ਕੋਈ ਭੈ ਨਹੀਂ, ਉਹ ਆਪਣੀ ਰਹਿਤ ਦੇ ਵਿੱਚ ਰਹਿੰਦੇ ਹਨ। ਰਣ ਪ੍ਰੇ ਆਯੁਧ ਰੱਖੇ ਪਾਸ, ਤਾਂ ਜਿਹੜੇ ਜੰਗ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਦਾ ਯੁੱਧ ਦੇ ਨਾਲ ਪ੍ਰੇਮ ਹੈ, ਉਹ ਤਾਂ ਕਹਿੰਦੇ ਆਪਣੇ ਸ਼ਸਤਰ ਹਮੇਸ਼ਾ ਕੋਲ ਰੱਖਦੇ ਨੇ। ਅਤੇ ਕਈਆਂ ਦਾ ਮੇਰੇ ਵਾਂਗੂ ਫਿਰ ਬੀ ਪੀ ਘੱਟ ਜਾਂਦਾ ਸੁਣ ਕੇ, ਉਹ ਕਹਿੰਦੇ ਵੀ ਆਹ ਕਿਰਪਾਨ ਕਿੱਧਰ ਚੁੱਕੀ ਫਿਰਦਾ ਪਰਾਂ ਰੱਖ ਇਹਨੂੰ। ਤਾਂ ਕਈਆਂ ਦਾ ਤਾਂ ਜੰਗ ਦੀ ਗੱਲ ਸੁਣ ਕੇ ਹੀ ਹਿਰਦਾ ਕੰਬ ਜਾਂਦਾ, ਪਰ ਇੱਥੇ ਗੱਲ ਉਹਨਾਂ ਦੀ ਹੋ ਰਹੀ ਹੈ ਜਿਨ੍ਹਾਂ ਨੂੰ ਜਦੋਂ ਜੰਗ ਬਾਰੇ ਪਤਾ ਲੱਗਦਾ ਚਾਅ ਚੜ੍ਹ ਜਾਂਦੇ ਨੇ, ਜਿਹੜੇ ਜੰਗ ਨੂੰ ਸ਼ਹੀਦੀ ਗਾਨੇ ਬੰਨ ਕੇ ਜਾਂਦੇ ਨੇ। ਤਾਂ ਐਸੇ ਸੂਰਮੇ ਜਿਹੜੇ ਨੇ ਉਹ ਸ਼ਸਤਰਾਂ ਨੂੰ ਸਦਾ ਅੰਗ ਸੰਗ ਰੱਖਦੇ ਹਨ। ਸਿਮਰਹਿ ਸਤਨਾਮ ਵਿਸ਼ਵਾਸ, ਬੜੇ ਭਰੋਸੇ ਦੇ ਨਾਲ। ਹੁਣ ਅਸੀਂ ਵੀ ਕਈ ਕਹਿੰਦੇ ਹਾਂ ਨਾਮ ਜਪਦੇ ਹਾਂ ਅਸੀਂ ਵੀ ਜੀ, ਅਸੀਂ ਬੜਾ ਪਾਠ ਕਰਦੇ ਹਾਂ, ਪਰ ਇੱਦਾਂ ਹੀ ਨਹੀਂ, ਕੋਈ ਧਿਆਨ ਵੀ ਹੋਣਾ ਚਾਹੀਦਾ ਪਰਮਾਤਮਾ ਦਾ ਜਿਹਦਾ ਨਾਮ ਜਪਦੇ ਹਾਂ, ਇਹਦਾ ਉਜਾੜ 'ਚ ਹੀ ਵਾਜਾਂ ਮਾਰੀ ਜਾਂਦੇ ਹਾਂ। ਤਾਂ ਗੁਰੂ ਕੇ ਸਿੱਖਾਂ ਵਿੱਚ ਕੀ ਖਾਸੀਅਤ ਹੈ, ਗੁਰੂ ਦੇ ਪਿਆਰਿਆਂ ਵਿੱਚ ਉਹਨਾਂ ਦਾ ਵਿਸ਼ਵਾਸ ਵੀ ਹੈ, ਇਕੱਲਾ ਨਾਮ ਨਹੀਂ ਜਪਦੇ, ਉਹਨਾਂ ਦਾ ਭਰੋਸਾ ਵੀ ਹੈ ਵੀ ਅਕਾਲ ਪੁਰਖ ਸਾਡੇ ਅੰਗ ਸੰਗ ਹੈ। ਨਿਸਾ ਮੋਰਚਨ ਜਿਨਹੋਂ ਬਿਤਾਈ, ਜਿਨ੍ਹਾਂ ਨੇ ਸਾਰੀ ਰਾਤ ਮੋਰਚਿਆਂ ਦੇ ਵਿੱਚ ਪਹਿਰਾ ਦਿੰਦੇ ਆ, ਜਾਗਦਿਆਂ ਬਤੀਤ ਕੀਤੀ ਹੈ। ਤਿੰਨ ਢਿੱਗ ਜਾਏ ਸੋ ਦੇਹ ਉਠਾਈ, ਤਾਂ ਜਿਹੜੇ ਹੁਣ ਸਿੰਘ ਤਿਆਰ ਪਰ ਤਿਆਰ ਹੋਏ ਬਾਣੀ ਦੇ ਪਾਠ ਕੀਤੇ, ਉਹ ਸਿੰਘਾਂ ਨੇ ਹੁਣ ਜਾ ਕੇ ਮੋਰਚੇ ਸਾਂਭ ਲਏ ਨੇ, ਰਾਤ ਦੀ ਡਿਊਟੀ ਵਾਲੇ ਸਿੰਘਾਂ ਨੂੰ ਜਾ ਕੇ ਉਠਾ ਦਿੱਤਾ ਹੈ। ਤੇਰੇ ਆਪ ਹਵੈ ਕੈ ਸਾਵਧਾਨਾ, ਤਾਂ ਬੜੇ ਚੌਕਸ ਹੋ ਕੇ ਬੜੇ ਧਿਆਨ ਦੇ ਨਾਲ ਇਹ ਸਿੰਘ ਜਿਹੜੇ ਨੇ ਇਹ ਜਾ ਕੇ ਮੋਰਚਿਆਂ ਦੇ ਵਿੱਚ ਡਟ ਗਏ ਹਨ। ਸੋ ਉਠ ਕਰ ਹਵੈ ਸੋਚ ਸ਼ਨਾਨਾ, ਤਾਂ ਉਹ ਜਿਹੜੇ ਸਿੰਘ ਰਾਤ ਪਹਿਰਾ ਦਿੰਦੇ ਰਹੇ ਨੇ, ਉਹਨਾਂ ਨੇ ਮੋਰਚਿਆਂ ਤੋਂ ਉੱਠ ਕੇ ਇਸ਼ਨਾਨ ਕੀਤਾ, ਸਰੀਰ ਦੀ ਪਵਿੱਤਰਤਾ ਕੀਤੀ ਹੈ। ਸਤਿਗੁਰ ਕੋ ਪੁਨ ਦਰਸ ਹੈ ਜਾਈ, ਫਿਰ ਜਾ ਕੇ ਗਰੀਬ ਨਵਾਜ ਸਤਿਗੁਰਾਂ ਦੇ ਦਰਸ਼ਨ ਕੀਤੇ ਹਨ। ਕਰਹੇ ਸੁਨਾਵਨ ਬਾਤ ਲਗਾਈ, ਤਾਂ ਜਿਹੜੀ ਲੜਾਈ ਭਾਵ ਯੁੱਧ ਦੀ ਬਾਤ, ਜਿੱਦਾਂ ਜਿੱਦਾਂ ਰਾਤ ਗੋਲੀ ਚੱਲਦੀ ਰਹੀ, ਜਿੱਥੇ ਜਿੱਥੇ ਰਾਤ ਕੋਈ ਜੰਗ ਹੋਇਆ ਝੜਪਾਂ ਹੋਈਆਂ, ਉਹ ਸਾਰੀ ਗੱਲਬਾਤ ਜਾ ਕੇ ਸਤਿਗੁਰਾਂ ਨੂੰ ਦੱਸਦੇ ਹਨ। ਕਿਸੋ ਦੇਸ਼ ਤੇ ਸੁਣ ਸੁਣ ਆਵੇ, ਤਾਂ ਕਈ ਜਿਹੜੇ ਸਿੱਖ ਨੇ ਉਹ ਬੜੇ ਦੂਰ ਦੇ ਦੇਸ਼ਾਂ ਤੋਂ, ਬੜੇ ਦੂਰ ਦੇ ਇਲਾਕਿਆਂ ਤੋਂ ਸੁਣ ਸੁਣ ਕੇ ਆਉਂਦੇ ਨੇ। ਜਦੋਂ ਕੋਈ ਦੱਸਦਾ ਵੀ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ, ਤਾਂ ਉਦੋਂ ਆਪਣੇ ਘਰਾਂ ਤੋਂ ਆਪਣੇ ਨਗਰਾਂ ਤੋਂ ਚੱਲ ਕੇ ਆਉਂਦੇ ਹਨ। ਮਿਲੇ ਸਿੰਘ ਇੱਕ ਥਲ ਹੋਏ ਜਾਵੇ, ਤਾਂ ਸਾਰੇ ਸਿੰਘ ਜਿਹੜੇ ਨੇ ਨਾ ਇਲਾਕੇ ਦੇ ਨਗਰਾਂ ਦੇ ਗੁਰੂ ਮਹਾਰਾਜ ਨਾਲ ਪ੍ਰੇਮ ਕਰਨ ਵਾਲੇ, ਗੁਰੂ ਮਹਾਰਾਜ 'ਤੇ ਭਰੋਸਾ ਸ਼ਰਧਾ ਰੱਖਣ ਵਾਲੇ, ਉਹ ਸਾਰੇ ਇੱਕ ਥਾਂ 'ਤੇ ਇਕੱਠੇ ਹੁੰਦੇ ਹਨ। ਦੇ ਸਿੱਕਾ ਬਾਰੂਦ ਬਟੇਰੀ, ਤਾਂ ਜਿੱਥੋਂ ਜਿੱਥੋਂ ਕਿਸੇ ਦੀ ਕੋਈ ਜਿੰਨੀ ਕੁ ਸ਼ਮਤਾ ਹੁੰਦੀ ਹੈ, ਜਿੰਨਾ ਕੋਈ ਕਰ ਸਕਦਾ, ਉਹਨਾਂ ਕੋ ਗੋਲੀ ਸਿੱਕਾ ਬਰੂਦ ਆਦਿ ਇਕੱਠਾ ਕਰਦਾ ਹੈ। ਥਾਨ ਹੇਤ ਲੈ ਰਸਤ ਕਣੇਰੀ, ਅਤੇ ਸਿੰਘਾਂ ਦੇ ਛਕਣ ਵਾਸਤੇ, ਕਿਉਂਕਿ ਅਨੰਦਪੁਰ ਸਾਹਿਬ ਆਉਣਾ ਅਤੇ ਗੁਰੂ ਕੇ ਖਾਲਸੇ ਦੀ ਸ਼ਕਲ ਲਈ
ਖਾਣ ਪੀਣ ਦਾ ਸਮਾਨ ਰਸਤਾ ਲੈ ਕੇ ਆਉਂਦੇ ਹਨ। ਕਰਹਿ ਤਿਆਰ ਸੁਧ ਦੇ ਪਹੁੰਚਾਈ। ਤਾਂ ਇਸ ਤਰ੍ਹਾਂ ਸਾਰੀ ਤਿਆਰੀ ਕਰਕੇ ਇੱਧਰ ਅਨੰਦਪੁਰ ਸਾਹਿਬ ਖਬਰ ਪਹੁੰਚਾ ਦਿੰਦੇ ਨੇ ਵੀ ਅਸੀਂ ਆ ਰਹੇ ਹਾਂ। ਨਿਕਸ ਖਾਲਸਾ ਪੁਰ ਸਮਦਾਈ। ਤਾਂ ਸਾਰਾ ਜਿਹੜਾ ਖਾਲਸਾ ਹੈ ਉਹ ਅਨੰਦਪੁਰ ਸਾਹਿਬ ਤੋਂ ਨਿਕਲ ਕੇ ਅੱਗੋਂ ਜਾਂਦਾ ਹੈ। ਤਿੰਨ ਆਗਾ ਦੇ ਘਰ ਬਹੁ ਲਰੈ। ਤਾਂ ਉਹਨਾਂ ਨੂੰ ਅੱਗੋਂ ਲੈਣ ਵਾਸਤੇ ਜਾਂਦੇ ਗੁਰੂ ਕੇ ਪਿਆਰੇ ਤੇ ਬਹੁਤ ਜ਼ਿਆਦਾ ਜੰਗ ਕਰਦੇ ਹਨ। ਮਾਰਨ ਕਰਹਿ ਅਗਰ ਜੋ ਅਰੈ। ਜਿਹੜਾ ਵੀ ਕੋਈ ਪਹਾੜੀਆਂ ਦਾ ਸੂਰਮਾ ਪਹਾੜੀ ਰਾਜਿਆਂ ਦਾ ਜਰਨੈਲ ਅੱਗੇ ਅੜਦਾ ਹੈ ਗੁਰੂ ਕਾ ਖਾਲਸਾ ਉਹਨੂੰ ਖਤਮ ਕਰ ਦਿੰਦਾ ਮਾਰ ਦਿੰਦਾ ਹੈ। ਭੀਮ ਚੰਦ ਨਿਰਭ ਬ੍ਰਿੰਦ ਉਪਾਏ। ਭੀਮ ਚੰਦ ਰਾਜਾ ਬੜੇ ਯਤਨ ਕਰ ਰਿਹਾ ਰੋਜ਼ ਅਨੇਕਾਂ ਦਾ ਲਾ ਰਿਹਾ ਹੈ। ਰਹੇ ਵਿਚਾਰਤ ਬਸ ਨਾ ਬਸਾਏ। ਵਿਚਾਰ ਹੀ ਕਰਦਾ ਰਹਿ ਜਾਂਦਾ ਵੀ ਆਹ ਕਰ ਲਾਂ ਆਹ ਕਰ ਲਾਂ ਸੋਚਦਾ ਹੀ ਰਹਿ ਜਾਂਦਾ ਪਰ ਉਹਦਾ ਕੋਈ ਵਸ ਨਹੀਂ ਚੱਲਦਾ। ਚੌਂ ਦਿਸ਼ ਕਰਹੇ ਅਦਗਤ ਕਰਾਈ। ਤਾਂ ਇਸ ਤਰ੍ਹਾਂ ਉਹ ਚਾਰੇ ਪਾਸੇ ਬੜੀ ਤਕੜਾਈ ਕਰਦਾ ਬਹੁਤ ਪਹਿਰਾ ਸਖਤ ਕਰਦਾ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਬਾਹਰ ਅੰਦਰ ਆਉਣਾ ਡੱਕ ਲਾਂ ਕਿਸੇ ਤਰ੍ਹਾਂ ਰਸਤ ਮੁੱਕ ਜਾਵੇ ਇਹਨਾਂ ਤੋਂ ਹਾਰ ਮਨਵਾ ਲਵਾਂ। ਬੜੀ ਜ਼ਿਆਦਾ ਤਕੜਾਈ ਕਰਦਾ ਆਪਣੀ ਫੌਜ ਵਿੱਚ। ਰਹੋ ਸੁਚੇਤ ਪ੍ਰਵੇਸ਼ ਨਾ ਜਾਈ। ਆਪਣੇ ਸਿਪਾਹੀਆਂ ਨੂੰ ਕਹਿੰਦਾ ਸਾਵਧਾਨ ਰਿਹਾ ਕਰੋ ਚੰਗੀ ਤਰ੍ਹਾਂ ਚੌਕਸੀ ਨਾਲ ਪਹਿਰਾ ਦਿਆ ਕਰੋ ਕੋਈ ਵੀ ਚੀਜ਼ ਬਾਹਰੋਂ ਅੰਦਰ ਕਿਲ੍ਹੇ ਵਿੱਚ ਜਾ ਨਾ ਸਕੇ। ਦੋਏ ਸੈ ਕਬਹੂ ਤੀਨ ਸੈ ਚੜ੍ਹੈ। ਕਦੇ 200 ਸਿੰਘ ਚੜ੍ਹਦੇ ਨੇ ਕਦੇ 300 ਸਿੰਘ ਜਾ ਕੇ ਚੜ੍ਹਾਈ ਕਰਦੇ ਹਨ। ਦੇਹੋ ਤੇ ਇਲਾਵਾ ਦ੍ਰਿੜਤਾ ਵਧੈ। ਤਾਂ ਇਸ ਤਰ੍ਹਾਂ ਗੁਰੂ ਕੇ ਸਿੱਖ ਜਿਹੜੇ ਨੇ ਉਹ ਇੰਨੀ ਇੰਨੀ ਗਿਣਤੀ ਵਿੱਚ ਵੀ ਆ ਜਾਂਦੇ ਨੇ ਤਾਂ ਕਰਕੇ ਬੜੀ ਸਾਵਧਾਨੀ ਨਾਲ ਪਹਿਰਾ ਦਿਆ ਕਰੋ। ਉਹਨਾਂ ਨੂੰ ਹੌਸਲਾ ਵੀ ਦਿੰਦਾ ਵੀ ਜਿਹਦੇ ਨਾਲ ਉਹਨਾਂ ਦਾ ਮਨ ਮਜ਼ਬੂਤ ਹੋਵੇ। ਜਬ ਇਹ ਸ਼ਰਮਤ ਹੋਏ ਛੱਤਰ ਸਿਧਾਵੈ। ਤਾਂ ਖਾਲਸਾ ਜਦੋਂ ਜਾ ਕੇ ਉਹਨਾਂ ਨਾਲ ਜੰਗ ਲੜਦਾ ਹੈ ਵੈਰੀ ਜਿਹੜੇ ਨੇ ਲੜਦੇ ਲੜਦੇ ਥੱਕ ਜਾਂਦੇ ਨੇ ਤੇ ਥੱਕ ਕੇ ਜਦੋਂ ਵਾਪਸ ਪਰਤ ਜਾਂਦੇ ਹਨ ਤਬ ਇਹ ਖਾਲਸਾ ਅੰਤਰ ਆਵੈ। ਉਦੋਂ ਖਾਲਸਾ ਗੁਰੂ ਕੀ ਫੌਜ ਕਿਲ੍ਹੇ ਦੇ ਵਿੱਚ ਵਾਪਸ ਪਰਤ ਆਉਂਦੀ ਹੈ। ਥੱਕੇ ਲਾਏ ਬਲ ਬੁੱਧ ਕੋ ਗਾ ਰਾਜੇ। ਹੁਣ ਜਿਹੜੇ ਰਾਜੇ ਨੇ ਨਾ ਪਹਾੜੀਏ ਉਹਨਾਂ ਨੇ ਜ਼ੋਰ ਵੀ ਲਾ ਲਿਆ ਬੁੱਧੀ ਵੀ ਵਰਤ ਲਈ ਸਕੀਮਾਂ ਲਾ ਲਾ ਕੇ ਥੱਕ ਗਏ ਹਨ। ਨਹੀਂ ਵਿਗਾੜ ਸਕਦੇ ਗੁਰ ਕਾਜੇ। ਉਹ ਗੁਰੂ ਮਹਾਰਾਜ ਦਾ ਕੋਈ ਕਾਰਜ ਵਿਗਾੜ ਨਹੀਂ ਸਕੇ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰ ਸਕੇ। ਚਲੇ ਤਵੰਗ ਮੋਰਚਨ ਮਾਹੀ। ਤਾਂ ਮੋਰਚਿਆਂ ਦੇ ਵਿੱਚ ਹਰ ਵੇਲੇ ਬੰਦੂਕਾਂ ਚੱਲਦੀਆਂ ਰਹਿੰਦੀਆਂ ਗੋਲੀਬਾਰੀ ਹੁੰਦੀ ਰਹਿੰਦੀ ਹੈ। ਆਗੇ ਬਦਨ ਦਇਰਬ ਨਾਹੀ। ਗੁਰੂ ਕੇ ਸਿੰਘ ਮੋਰਚੇ ਲਾ ਕੇ ਡਟੇ ਹੋਏ ਨੇ ਇੱਕ ਕਦਮ ਵੀ ਵੈਰੀ ਨੂੰ ਅੱਗੇ ਵਧਣ ਨਹੀਂ ਦਿੰਦੇ। ਪ੍ਰਥਮ ਥਿਰੇ ਜਹਿ ਥਾਨ ਪਹਾੜੀ। ਤਾਂ ਪਹਾੜੀ ਰਾਜੇ ਪਹਿਲਾਂ ਜਿੱਥੇ ਆ ਕੇ ਇੱਕ ਵਾਰੀ ਬਹਿ ਗਏ ਜਿੱਥੇ ਉਹਨਾਂ ਨੇ ਇੱਕ ਵਾਰੀ ਮੋਰਚੇ ਲਾਏ ਸੀ ਪਹਿਲਾਂ ਤਹਿ ਰਹੇ ਮੋਰਚਨ ਧਾਰੀ। ਉਹਦੇ ਤੋਂ ਅੱਗੇ ਨਹੀਂ ਵੱਧ ਸਕੇ ਉਸੇ ਥਾਂ ਤੇ ਮੋਰਚੇ ਲਾ ਕੇ ਬੈਠੇ ਹੋਏ ਹਨ। ਸੀਸ ਉਡਾਸ ਹੈ ਉੱਪਰ ਜੋਏ। ਤਾਂ ਜਿਹੜਾ ਵੀ ਕੋਈ ਪਹਾੜੀਆਂ ਦਾ ਸਿਪਾਹੀ ਕੋਈ ਜਰਨੈਲ ਆਪਣੇ ਮੋਰਚੇ ਤੋਂ ਸਿਰ ਉੱਚਾ ਚੁੱਕਦਾ ਹੈ ਗੋਲਕਾਂ ਤੇ ਹੋਰ ਤਹਵੈ ਸੋਏ। ਤਾਂ ਗੁਰੂ ਕੇ ਸਿੰਘ ਗੋਲੀਆਂ ਦੇ ਨਾਲ ਉਹਦਾ ਸਿਰ ਪਾੜ ਦਿੰਦੇ ਹਨ ਉਹਦਾ ਸਿਰ ਫਟਾ ਦਿੰਦੇ ਹਨ ਗੋਲੀ ਮਾਰ ਕੇ। ਜਾਤੇ ਰਹੇ ਦਬਕ ਤਰ ਨੀਚੇ। ਤਾਂ ਇਸ ਵਾਸਤੇ ਜਿਹੜੇ ਪਹਾੜੀ ਨੇ ਨਾ ਉਹ ਦਬਕੇ ਵਿੱਚ ਨੇ ਉਹ ਬੜੇ ਡਰ ਦੇ ਵਿੱਚ ਹਨ ਉਸ ਸਮੇਂ। ਖਨਹੇ ਮੋਰਚਾ ਅਵਨੀ ਬੀਚੇ। ਉਹ ਡਰਦੇ ਹੋਰ ਮੋਰਚਾ ਧਰਤੀ 'ਚ ਡੂੰਘਾ ਕਰ ਲੈਂਦੇ ਵੀ ਕਿਤੇ ਸਾਡਾ ਸਿਰ ਨਾ ਤਾਂ ਹੋ ਜਾਵੇ ਡਰਦੇ ਮਾਰੇ ਹੋਰ ਮੋਰਚੇ ਪੁੱਟ ਰਹੇ ਹਨ। ਖਾਣ ਪਾਣ ਤੇ ਸੰਕਟ ਪਾਵੈ। ਖਾਣ ਪੀਣ ਵੱਲੋਂ ਬੜੇ ਦੁਖੀ ਨੇ ਕਿਉਂਕਿ ਸਿਰ ਨਹੀਂ ਸਿੰਘ ਦਾ ਚੁੱਕਣ ਦਿੰਦੇ ਖਾਣਾ ਪੀਣਾ ਕਿੱਥੋਂ ਆਏਗਾ। ਨਹਿ ਉਕਸ ਹੈ ਆਵਹੇ ਨਹਿ ਜਾਵੈ। ਕੋਈ ਬੰਦਾ ਤਾਂ ਨੂੰ ਉੱਠ ਕੇ ਨਹੀਂ ਵੇਖ ਸਕਦਾ ਸਿਰ ਨਹੀਂ ਬਾਹਰ ਕੱਢ ਸਕਦਾ ਤਾਂ ਭੋਜਨ ਲੈਣ ਵਾਸਤੇ ਕਿਹੜਾ ਆਵੇ ਜਾਵੇਗਾ। ਸਗਰੇ ਬਾਸਰ ਦੁੱਖ ਕੋ ਭਰੇ। ਤਾਂ ਇਸ ਤਰ੍ਹਾਂ ਸਾਰਾ ਦਿਨ ਭੁੱਖ ਦੇ ਮਾਰੇ ਡਰ ਦੇ ਮਾਰੇ ਬੜੇ ਦੁਖੀ ਹੁੰਦੇ ਪਹਾੜੀਏ। ਇੱਥੇ ਸਿੰਘ ਸਭ ਸੁੱਖ ਸਨ ਫਿਰੈ। ਇੱਧਰ ਜਿਹੜੇ ਸਿੱਖ ਨੇ ਉਹ ਬੜੇ ਸੁੱਖ ਦੇ ਵਿੱਚ ਨੇ
गुरु महाराज की कृपा दे नाल आनंद विच हन। पुरते दूर दूर रिप रखे, गुरु के सिंघां ने डरा के दबका के वैरियां नूं नगर तो बड़ा दूर रखिया होया है। दरै जाए जब होए अबलखे, तां जदों फिर लड़न की इच्छा होंदी किते मन विच चा पैदा हुंदा वी हुण मोर्चे विच बड़ा बैठ लिया भी हुण जाके दो दो हत्थ करिए, ਤਾਂ ਜਦੋਂ ਇਸ ਤਰ੍ਹਾਂ ਇੱਛਾ ਹੁੰਦੀ ਆ ਜਾ ਕੇ ਦੁਸ਼ਮਣਾਂ ਦੇ ਨਾਲ ਲੜਦੇ ਵੀ ਹਨ। ਉਹ ਮੋਰਚਨ ਵਿਖੇ ਦਰਾਈ, ਉਹਦਾ ਮੋਰਚਿਆਂ ਦੇ ਵਿੱਚ ਤਾਂ ਹਰ ਵੇਲੇ ਲੜਾਈ ਚੱਲਦੀ ਰਹਿੰਦੀ ਹੈ। ਕਬ ਕਬ ਭੀੜ ਪਰਹੇ ਸਮਦਾਈ, ਪਰ ਕਦੇ ਕਦੇ ਮੋਰਚਿਆਂ ਚੋਂ ਬਾਹਰ ਆ ਕੇ ਵੀ ਦੋਵੇਂ ਪਾਸਿਆਂ ਦੇ ਸੂਰਮੇ ਆਪਸ ਵਿੱਚ ਲੜ ਪੈਂਦੇ ਹਨ। ਇੱਕ ਦਿਨ ਪਰੀ ਰਾਤ ਅੰਧਿਆਰੀ, ਇੱਕ ਦਿਨ ਬਹੁਤ ਜ਼ਿਆਦਾ ਹਨੇਰੀ ਰਾਤ ਸੀ। ਨਹਿ ਸੂਜਤ ਹੈ ਪੂਜਾ ਪਸਾਰੀ, ਇੰਨਾ ਜ਼ਿਆਦਾ ਹਨੇਰਾ ਵੀ ਬੰਦਾ ਇਸ ਤਰ੍ਹਾਂ ਕਰਕੇ ਆਪਣਾ ਹੱਥ ਵੀ ਨਹੀਂ ਖੋਲ੍ਹ ਕੇ ਵੇਖ ਸਕਦਾ। ਮਿਲੇ ਸਿੰਘ ਆਪਸ ਮੈਂ ਤਪ ਹੂੰ, ਤਾਂ ਉਸ ਵੇਲੇ ਸਿੰਘ ਜਿਹੜੇ ਸੀ ਮੁਖੀ, ਜਿਹੜੇ ਜਥਿਆਂ ਦੇ ਮੁਖੀ ਸਨ, ਉਹ ਆਪਸ ਦੇ ਵਿੱਚ ਮਿਲੇ ਹਨ। ਉਹਨਾਂ ਨੇ ਸਲਾਹ ਕੀਤੀ ਹੈ, ਮਸਲਤ ਕਰਤ ਭਏ ਇਮ ਸਭ ਹੂੰ, ਸਾਰਿਆਂ ਨੇ ਮਿਲ ਕੇ ਇਸ ਤਰ੍ਹਾਂ ਵਿਚਾਰ ਕੀਤੀ, ਸਲਾਹ ਕੀਤੀ, ਆਜ ਮੋਰਚਨ ਕਰੀਏ ਹੈ ਧਾਈ, ਵੀ ਅੱਜ ਕਿਉਂ ਨਾ ਮੋਰਚਿਆਂ ਦੇ ਉੱਤੇ ਹਮਲਾ ਕੀਤਾ ਜਾਵੇ, ਕਿਉਂ ਨਾ ਜਾ ਕੇ ਮੋਰਚਿਆਂ ਦੇ ਉੱਤੇ ਹੱਲਾ ਬੋਲ ਦਈਏ। ਕਟਾ ਕਰੋ ਛੱਤਰ ਸਮਦਾਈ, ਜਾ ਕੇ ਵੈਰੀਆਂ ਨੂੰ ਕੱਟ ਵੱਢ ਕਰੀਏ, ਆਪਣੇ ਦੁਸ਼ਮਣਾਂ ਨੂੰ ਵੱਢ ਦਈਏ ਮੋਰਚਿਆਂ ਵਿੱਚ ਜਾ ਕੇ। ਨਹੀਂ ਤੁਫੰਗ ਹੱਥ ਮੈਂ ਲੀਜੈ, ਪਰ ਸ਼ਸਤਰ ਕਿਹੜੇ ਲੈ ਕੇ ਜਾਣੇ ਨੇ, ਤਾਂ ਜਿਹੜੇ ਸਿਆਣੇ ਸਿੰਘ ਸੀ ਉਹ ਕਹਿੰਦੇ ਬੰਦੂਕਾਂ ਨਹੀਂ ਹੱਥਾਂ ਵਿੱਚ ਫੜਨੀਆਂ ਆਪਾਂ। ਫੇਟੇ ਸ਼ਸਤਰਨ ਸੰਗ ਦਰੀਜੈ, ਤਾਂ ਉਹ ਸ਼ਸਤਰ ਲੈ ਕੇ ਜਾਣੇ ਨੇ ਜਿਹੜੇ ਹੱਥਾਂ ਵਿੱਚ ਰੱਖ ਕੇ ਚਲਾਏ ਜਾਣ, ਕਿਉਂਕਿ ਇਹ ਤਾਂ ਅਸਤਰਾਂ ਵਿੱਚ ਆ ਜਾਂਦੇ ਨੇ ਨਾ, ਗੋਲੀ ਆਦਿਕ ਤੀਰ ਆਦਿਕ। ਹੱਥਾਂ ਵਿੱਚ ਫੜਨ ਵਾਲੇ ਸ਼ਸਤਰ ਲੈ ਕੇ ਚੱਲੀਏ, ਉਹਨਾਂ ਦੇ ਹੱਲਾ ਬੋਲ ਦਈਏ। ਖੜਗ ਸਿਪਰ ਕਹਿ ਨੇਜੇ ਭਾਲੇ, ਕਿਰਪਾਨਾਂ ਢਾਲਾਂ ਇਸ ਤਰ੍ਹਾਂ ਨੇਜੇ ਆਦਿਕ ਲੈ ਕੇ ਉਹਨਾਂ ਦੇ ਹੱਲਾ ਬੋਲਿਆ ਜਾਵੇ। ਸ਼ਕਤੀ ਸਾਂਗ ਕਟਾਰ ਕਰਾਲੇ, ਤਾਂ ਇਸੇ ਤਰ੍ਹਾਂ ਸ਼੍ਰੀ ਸਾਹਿਬਾਂ, ਸਾਂਗ ਵੀ ਇੱਕ ਤਰ੍ਹਾਂ ਦਾ ਸ਼ਸਤਰ ਹੈ ਸ਼੍ਰੀ ਸਾਹਿਬ, ਕਟਾਰਾਂ ਜਿਹੜੀਆਂ ਬਹੁਤ ਭਿਆਨਕ ਤਿੱਖੀਆਂ ਹਨ ਉਹਨਾਂ ਨਾਲ ਹਮਲਾ ਕਰੀਏ। ਪਰ ਉਹ ਅਚਾਨਕ ਕਰੋ ਕਮਾਂਡ, ਬਲ ਕਰਕੇ ਪੂਰੀ ਤਾਕਤ ਦੇ ਨਾਲ ਅਚਾਨਕ ਜਾ ਕੇ ਉਹਨਾਂ ਤੇ ਹੱਲਾ ਬੋਲ ਦਈਏ। ਖੰਡ ਖੰਡ ਕਰ ਦਰਹੋ ਪ੍ਰਚੰਡ, ਤਾਂ ਇਸ ਤਰ੍ਹਾਂ ਆਪਣੇ ਵੈਰੀਆਂ ਨੂੰ ਬੜੀ ਬੁਰਦੀ ਦੇ ਨਾਲ, ਬੜੇ ਬਲ ਦੇ ਨਾਲ ਲੜ ਕੇ ਟੁਕੜੇ ਟੁਕੜੇ ਕਰ ਦਈਏ। ਦਇਆ ਸਿੰਘ ਜੀ ਕਹਿਓ ਸੁਣਾਏ, ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਦਇਆ ਸਿੰਘ ਨੇ ਸਾਰਿਆਂ ਨੂੰ ਕਹਿ ਕੇ ਇਸ ਤਰ੍ਹਾਂ ਸੁਣਾਇਆ ਹੈ। ਗੁਰ ਕੀ ਆਇਸ ਭਈ ਨਾ ਕਾਈ, ਵੀ ਗੁਰੂ ਮਹਾਰਾਜ ਦੀ ਆਗਿਆ ਨਹੀਂ ਹੋਈ ਇਸ ਕੰਮ ਵਾਸਤੇ ਵੀ ਆਪਾਂ ਮੋਰਚਿਆਂ ਦੇ ਹੱਲਾ ਬੋਲੀ, ਇਹਦੇ ਲਈ ਮਹਾਰਾਜ ਦਾ ਹੁਕਮ ਨਹੀਂ ਹੋਇਆ। ਬਿਨਾਂ ਕਹਿ ਤੇ ਰਣ ਕਮਸਾਨ, ਬਿਨਾਂ ਮਹਾਰਾਜ ਦੇ ਹੁਕਮ ਤੋਂ ਐਡਾ ਭਾਰੀ ਇੰਨਾ ਭਿਆਨਕ ਜੰਗ ਕਰਨਾ ਜਿਹੜਾ ਹੈ। ਮਿਲ ਕਰ ਕਿਮ ਚਾਹ ਹੋ ਬਲਵਾਨ, ਇਹ ਕਿੱਦਾਂ ਆਪਾਂ ਕਰ ਸਕਦੇ ਹਾਂ ਆਪੇ ਇਕੱਠੇ ਹੋ ਕੇ, ਆਪੇ ਸਲਾਹ ਕਰਕੇ ਮਹਾਰਾਜ ਦੇ ਹੁਕਮ ਤੋਂ ਬਿਨਾਂ ਕਿਸ ਤਰ੍ਹਾਂ ਹੋ ਸਕਦਾ ਹੈ। ਆਲਮ ਸਿੰਘ ਭਨਿਓ ਸਭ ਸੰਗ, ਉਸ ਵੇਲੇ ਭਾਈ ਆਲਮ ਸਿੰਘ ਜੀ ਨੇ ਸਾਰਿਆਂ ਦੇ ਨਾਲ ਇਸ ਤਰ੍ਹਾਂ ਬਚਨ ਕੀਤਾ ਹੈ। ਰੱਬ ਕੋ ਆਸ਼ਾ ਕਰਵੇ ਜੰਗ, ਵੀ ਮਹਾਰਾਜ ਦਾ ਤਾਂ ਇਹੋ ਹੀ ਸਦਾ ਹੀ ਇੱਛਾ ਰਹਿੰਦੀ ਹੈ ਗੁਰੂ ਮਹਾਰਾਜ ਦੀ, ਸਦਾ ਹੀ ਗੁਰੂ ਮਹਾਰਾਜ ਦਾ ਖਾਲਸੇ ਨੂੰ ਹੁਕਮ ਹੈ ਵੀ ਜੰਗ ਕਰਨਾ ਹੈ, ਜੰਗ ਲੜਨਾ ਹੈ। ਕਤਲ ਮੋਰਚਾ ਕਰੀਏ ਹੈ ਧਾਈ, ਇਸ ਕਰਕੇ ਜਿਹੜਾ ਮੋਰਚਾ ਹੈ ਨਾ, ਮੋਰਚਿਆਂ ਵਿੱਚ ਬੈਠੇ ਵੈਰੀ ਨੇ, ਜਾ ਕੇ ਕਤਲ ਕਰ ਦੇਈਏ ਉਹਨਾਂ ਨੂੰ, ਮਾਰ ਮੁਕਾਈਏ। ਭੀਮ ਚੰਦ ਮੂਰਖ ਪਛਤਾਏ, ਪਤਾ ਹੀ ਨਾ ਲੱਗੇ ਕਿਹੜੇ ਵੇਲੇ ਜਾ ਕੇ ਵੈਰੀ ਮਾਰਦੇ, ਜਿਹੜਾ ਮੂਰਖ ਪਹਾੜੀ ਰਾਜਾ ਭੀਮ ਚੰਦ ਹੈ ਪਛਤਾਉਂਦਾ ਹੀ ਰਹਿ ਜਾਵੇ। ਆਨ ਪਰਹੇ ਗਰ ਛਤਰ ਵਿਸਾਲਾ, ਜਦੋਂ ਉਹਨਾਂ ਦੇ ਗਲ ਆ ਕੇ ਪੈ ਜਾਂਗੇ ਬਹੁਤੇ ਜਿਹੜੇ ਵੈਰੀ ਨੇ, ਜੇ ਆਪਾਂ ਨਹੀਂ ਅੱਜ ਹੱਲਾ ਕਰਦੇ ਕੱਲ ਨੂੰ ਉਹ ਹੀ ਜ਼ਿਆਦਾ ਜਾਣੇ ਆ ਕੇ ਆਪਣੇ ਗਲ ਪੈ ਜਾਣ। ਕਿਮ ਬੂਜਨ ਗੁਰ ਹੋਏ ਤਸਕਾਲਾ, ਜੇ ਆਪਾਂ ਕਹੀਏ ਵੀ ਮਹਾਰਾਜ ਦੇ ਹੁਕਮ ਤੋਂ ਬਿਨਾਂ ਜੰਗ ਨਹੀਂ ਲੜਦੀ, ਹੁਣ ਅਚਾਨਕ ਉਹ ਆਪਣੇ 'ਤੇ ਹਮਲਾ ਕਰ ਦਿੰਦੇ, ਕਿਵੇਂ ਮਹਾਰਾਜ ਦਾ ਹੁਕਮ ਲਵਾਂਗੇ? ਆਪਾਂ ਲੜਾਂਗੇ ਹੀ ਆਏ ਵੈਰੀ ਨਾਲ, ਜਾ ਕੇ ਮਹਾਰਾਜ ਤੋਂ ਹੁਕਮ ਤਾਂ ਨਹੀਂ ਲੈਣ ਜਾਵਾਂਗੇ, ਤਾਂ ਇਸ ਤਰ੍ਹਾਂ ਉਦੋਂ ਕਿਵੇਂ ਹੁਕਮ ਲਿਆ ਜਾਏਗਾ?
सुख पर अंक पर होए प्रभ थेरे। महाराज जी तो हुण अपने आसन ते सुख लै रहे हैं, आराम कर रहे हैं। आप दिन को ना बूझ पे करे, उन्होंने हुण कोई पूछ नहीं सकता, जाके हुक्म नहीं लै सकता, महाराज दे आराम विच विघन नहीं पाया जा सकता। दया सिंह गुर के सिख भारी, प्यारे भाई दया सिंह जी गुरु महाराज दे बड़े महान सिख हन। इन ते आग्या लेहो सुखारी, क्यों आपां इन्हां कोलों आग्या लै लईए, यही आपां नूं हुक्म कर देण, इह गल सौखी है। मोहकम सिंह वीर तब कहियो, उस वेले महान सूरमे प्यारे भाई मोहकम सिंह जी ने आख्या है, इह आशा नीको मन लहियो, इह जिहड़ी तुहाडी इच्छा है ना, ਇਹ ਜਿਹੜੀ ਤੁਹਾਡੀ ਵਿਚਾਰ ਹੈ ਇਹ ਚੰਗੀ ਮਨ ਵਿੱਚ ਜਾਣੀ ਹੈ। ਦਇਆ ਸਿੰਘ ਜੀ ਹੁਕਮ ਉਚਾਰੋ, ਇਹ ਭਾਈ ਦਇਆ ਸਿੰਘ ਜੀ ਹੁਣ ਖਾਲਸੇ ਨੂੰ ਹੁਕਮ ਕਰੋ, ਹਤਹੇ ਖਾਲਸਾ ਰੁਪਨ ਸੁਖਾਰੋ, ਜਿਹਦੇ ਨਾਲ ਜਾ ਕੇ ਖਾਲਸਾ ਬੜੇ ਸੌਖੇ ਤਰੀਕੇ ਨਾਲ ਵੈਰੀਆਂ ਨੂੰ ਮਾਰ ਸਕੇ। ਉਦੇ ਸਿੰਘ ਤਬ ਬਾਕ ਬਖਾਨਾ, ਉਸ ਵੇਲੇ ਭਾਈ ਉਦੇ ਸਿੰਘ ਜੀ ਨੇ ਵੀ ਬਚਨ ਕੀਤਾ ਹੈ, ਕਰੋ ਕਾਜ ਗੁਰ ਕੋ ਸਵਧਾਨਾ, ਇਹ ਜਿਹੜਾ ਗੁਰੂ ਮਹਾਰਾਜ ਦੇ ਕਰਨ ਵਾਲਾ ਕਾਰਜ ਸੀ ਹੁਕਮ ਦੇਣਾ, ਤੁਸੀਂ ਵੀ ਗੁਰੂ ਮਹਾਰਾਜ ਦੇ ਨਜ਼ਦੀਕੀ ਸਿੱਖੋ, ਇਸ ਕਰਕੇ ਮਹਾਰਾਜ ਦਾ ਕਾਰਜ ਤੁਸੀਂ ਕਰ ਦਿਓ। ਕਹੋ ਨਾ ਦਇਆ ਸਿੰਘ ਜੀ ਕਹਿ ਐਸੇ, ਤਾਂ ਸਿੰਘ ਆਪਸ ਵਿੱਚ ਬਚਨ ਕਰਦੇ ਨੇ ਵੀ ਭਾਈ ਦਇਆ ਸਿੰਘ ਜੀ ਇੱਦਾਂ ਕਿਉਂ ਨਾ ਕਹਿਣਗੇ, ਇਹੋ ਜਿਹੀ ਆਗਿਆ ਸਾਨੂੰ ਕਿਉਂ ਨਾ ਦੇਣਗੇ। ਜਿਸ ਦੇ ਫਤਿਹ ਖਾਲਸਾ ਲੈਸੇ, ਜਿਹਦੇ ਕਰਕੇ ਖਾਲਸੇ ਦੀ ਫਤਿਹ ਹੁੰਦੀ ਹੋਵੇ, ਇਹੋ ਜਿਹਾ ਹੁਕਮ ਜ਼ਰੂਰ ਕਰਨਗੇ ਭਾਈ ਦਇਆ ਸਿੰਘ ਜੀ। ਮਾਨ ਸਿੰਘ ਹੋਇਓ ਤਬ ਖਰੇ, ਉਸ ਵੇਲੇ ਭਾਈ ਮਾਨ ਸਿੰਘ ਜੀ ਖੜੇ ਹੋਏ ਹਨ, ਖੜਗ ਸਿਪਰ ਕਰ ਨੇਜਾ ਧਰੇ, ਹੱਥ ਦੇ ਵਿੱਚ ਕਿਰਪਾਨ ਢਾਲ ਤੇ ਨੇਜਾ ਬਣਿਆ ਹੋਇਆ ਹੈ। ਸੇਵਾ ਸਿੰਘ ਮਝੈਲ ਨਿਸੰਗ, ਮਾਝੇ ਦਾ ਰਹਿਣ ਵਾਲਾ ਮਝੈਲ ਭਾਈ ਸੇਵਾ ਸਿੰਘ ਜੋ ਬੜਾ ਨਿਡਰ ਹੈ, ਬੜਾ ਦਲੇਰ ਹੈ, ਭਇਓ ਤਿਆਰ ਕਰਵੇ ਕਹੋ ਜੰਗ, ਉਹ ਵੀ ਉਸ ਵੇਲੇ ਜੰਗ ਕਰਨ ਦੇ ਵਾਸਤੇ ਤਿਆਰ ਹੋ ਗਿਆ ਹੈ। ਆਗੇ ਖਰੇ ਹੋਏ ਸਭ ਰਹੇ, ਤਾਂ ਸਾਰੇ ਜਿਹੜੇ ਸਿੰਘ ਨੇ ਉਹ ਭਾਈ ਦਇਆ ਸਿੰਘ ਜੀ ਦੇ ਸਾਹਮਣੇ ਆ ਕੇ ਖੜੇ ਹੋ ਗਏ ਹਨ। ਦਇਆ ਸਿੰਘ ਨਿਜ ਮੁਖ ਬਚ ਕਹੇ, ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਦਇਆ ਸਿੰਘ ਜੀ ਨੇ ਆਪਣੇ ਮੁਖ ਤੋਂ ਉਸ ਵੇਲੇ ਬਚਨ ਕਹੇ ਹਨ, ਜੇ ਸਭ ਕੀ ਅਵਿਲਾਖਾ ਐਸੇ, ਜੇ ਸਾਰੇ ਸਿੰਘਾਂ ਦੀ ਇਸ ਤਰ੍ਹਾਂ ਇੱਛਾ ਹੈ, ਜੇ ਸਾਰੇ ਸਿੰਘਾਂ ਦਾ ਇਹ ਫੁਰਨਾ ਹੈ, ਹਤਹੋ ਪਹਾੜੀ ਭੱਟ ਗਨ ਤੈਸੇ, ਜਿੱਦਾਂ ਸਿੰਘਾਂ ਨੂੰ ਚੰਗਾ ਲੱਗਦਾ ਜਾ ਕੇ ਪਹਾੜੀਆਂ ਨੂੰ ਉਸੇ ਤਰ੍ਹਾਂ ਮਾਰੋ, ਮੈਂ ਵੀ ਗਮਨ ਹੋ ਸੰਗ ਤੁਮਾਰੇ, ਮੈਂ ਵੀ ਤੁਹਾਡੇ ਨਾਲ ਚੱਲਦਾ, ਜਾ ਕੇ ਵੈਰੀਆਂ ਦੇ ਨਾਲ ਜੰਗ ਕਰਦੇ ਹਾਂ। ਆਲਮ ਸਿੰਘ ਤਬਹੇ ਹਟਕਾਰੇ, ਪਰ ਭਾਈ ਆਲਮ ਸਿੰਘ ਜੀ ਨੇ ਪਿਆਰੇ ਭਾਈ ਦਇਆ ਸਿੰਘ ਜੀ ਨੂੰ ਰੋਕ ਦਿੱਤਾ ਹੈ, ਇਹਾ ਥਿਰ ਹੋ ਹਮ ਹੀ ਚੱਲ ਜਾਹੇ, ਵੀ ਤੁਸੀਂ ਇੱਥੇ ਹੀ ਰਹੋ, ਤੁਸੀਂ ਨਾਲ ਨਹੀਂ ਜਾਣਾ, ਅਸੀਂ ਇਕੱਲੇ ਜਾਵਾਂਗੇ। ਤੁਮਰੇ ਬਾਗ ਫਤਿਹ ਰਣ ਲੈ ਹੈ, ਤੁਹਾਡੇ ਸਾਨੂੰ ਬਚਨ ਹੋ ਗਏ ਫਤਿਹ ਦੇ, ਤੁਸੀਂ ਸਾਨੂੰ ਹੁਕਮ ਕਰ ਦਿੱਤਾ, ਤੁਹਾਡੇ ਬਚਨਾਂ ਦੇ ਨਾਲ ਸਾਡੀ ਜਿੱਤ ਹੋਵੇਗੀ। ਜਿਮ ਕਹਿ ਸੁਣ ਕਰ ਹੋਸ ਤਿਆਰੇ, ਤਾਂ ਇਸ ਤਰ੍ਹਾਂ ਕਹਿ ਕੇ ਗੁਰੂ ਕੇ ਸਿੱਖ ਹੁਕਮ ਸੁਣ ਕੇ ਹੁਸ਼ਿਆਰ ਹੋਏ, ਉਸ ਵੇਲੇ ਤਿਆਰ ਹੋਏ ਹਨ। ਖੜਗ ਸਿਪਰ ਕਹਿ ਆਯੁਧ ਭਾਰੀ, ਬੜੇ ਜ਼ਿਆਦਾ ਉਸ ਵੇਲੇ ਵਧੀਆ ਸ਼ਸਤਰ, ਕਿਰਪਾਨਾਂ ਢਾਲਾਂ ਇਹ ਸਾਰਾ ਸ਼ਸਤਰ ਜਿਹੜੇ ਸੀ ਉਹ ਸਿੱਖਾਂ ਨੇ ਉਸ ਵੇਲੇ ਧਾਰਨ ਕੀਤੇ ਹਨ। ਗੁਰੂ ਮਨਾਏ ਵੀਰਵਰ ਬਾਕੇ, ਇਹਨਾਂ ਬਲੀ ਵੀਰਾਂ ਨੇ, ਇਹਨਾਂ ਸੂਰਮਿਆਂ ਨੇ ਉਸ ਵੇਲੇ ਗੁਰੂ ਮਹਾਰਾਜ ਨੂੰ ਧਿਆਇਆ ਹੈ। ਚਲੇ ਗ੍ਰਿੰਦ ਸ਼ਸਤਰਾਂ ਨੂੰ ਦਿਸ਼ ਧਾਕੇ, ਤਾਂ ਵੈਰੀਆਂ ਵੱਲ ਵੇਖਦੇ ਹੋਏ ਬਹੁਤ ਜ਼ਿਆਦਾ ਸੂਰਮੇ ਗੁਰੂ ਮਹਾਰਾਜ ਦੀ ਫੌਜ ਦੇ ਉਸ ਵੇਲੇ ਤੁਰ ਪਏ ਹਨ। ਜਿਤ ਦਿਸ਼ ਭੀਮ ਚੰਦ ਭੱਟ ਗ੍ਰਿੰਦ, ਉਸ ਪਾਸੇ ਨੂੰ ਗਏ ਨੇ ਜਿੱਥੇ ਬਹੁਤ ਜ਼ਿਆਦਾ ਗਿਣਤੀ ਵਿੱਚ ਭੀਮ ਚੰਦ ਦੇ ਸੂਰਮੇ ਬੈਠੇ ਹੋਏ ਹਨ। ਚਲੇ ਬ੍ਰਿੰਦ ਸ਼ਸਤਰਾਂ ਬੁਲੰਦ, ਕਰੇ ਮੋਰਚਾ ਕਰੇ ਮੋਰਚਾ ਥਿਰੇ ਬਿਲੰਦ, ਜਿੱਥੇ ਬੜਾ ਭਾਰੀ ਮੋਰਚਾ ਲਾ ਕੇ ਟਿਕੇ ਹੋਏ ਹਨ ਭੀਮ ਚੰਦ ਦੇ ਸਿਪਾਹੀ। ਦਿਨ ਮਹਿ ਘਾਤ ਦੇਖ ਕਰ ਗਏ, ਦਿਨ ਦੇ ਸਮੇਂ ਵਿੱਚ ਸਿੱਖ ਜਿਹੜੇ ਨੇ ਉੱਥੇ ਤੁਰਦੇ ਫਿਰਦੇ ਸਾਰਾ ਦਾ ਵੇਖ ਕੇ ਗਏ ਸੀ ਉੱਥੋਂ ਦਾ ਮਾਹੌਲ। ਨਿਸ਼ਾ ਤਿਮਰ ਮਹਿ ਪ੍ਰਾਪਤ ਭਈ, ਤਾਂ ਜਦੋਂ ਰਾਤ ਹੋਈ ਹੈ ਹਨੇਰੇ ਦੇ ਵਿੱਚ ਗੁਰੂ ਕੇ ਸਿੰਘ ਦਿਨੇ ਸਾਰਾ ਵੇਖਿਆ ਸੀ, ਰਾਤ ਨੂੰ ਉੱਥੇ ਪਹੁੰਚ ਗਏ ਹਨ। ਇਹ ਸਾਧ ਸੰਗਤ ਜੀ, ਇੱਥੋਂ ਤੱਕ ਅੱਜ ਦੇ ਪ੍ਰਸੰਗ ਦੀ ਸਮਾਪਤੀ ਹੈ।
ਇਸ ਤੋਂ ਅਗਲਾ ਜੋ ਪ੍ਰਸੰਗ ਹੈ, ਜਿਵੇਂ ਗੁਰੂ ਕੇ ਸਿੰਘ ਵੈਰੀਆਂ ਨੂੰ ਜਾ ਕੇ ਮਾਰਨਗੇ, ਉਹ ਕਥਾ ਆਪ ਜੀ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰੋਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਗਰੀਬ ਨਿਵਾਜ ਸਤਿਗੁਰੂ ਜੀ ਕਿਰਪਾ ਕਰਨ, ਆਪਣੀ ਉਸਤਤ ਆਪਣੀ ਮਹਿਮਾ ਕਰਨ ਦਾ ਬਲ ਬਖਸ਼ਣ। ਇੱਥੇ ਹੀ ਸਮਾਪਤੀ ਹੈ। ਅਖੀਰਲੀਆਂ ਪੰਕਤੀਆਂ ਪੜ੍ਹਦੇ ਹੋਏ ਫਤਿਹ ਬੁਲਾਈਏ ਜੀ। ਦਿਨ ਮਹਿ ਘਾਤ ਦੇਖ ਕਰ ਗਏ, ਨਿਸਾ ਤਿਮਰ ਮੈਂ ਪ੍ਰਾਪਤ ਭਏ।